खजाना मंत्री वालों ये साफ कर दिया गया कि उन्होंने को बिजली खरीदने के लिए जी रकम है वह मौजूद नहीं। सीधे शब्दों आप कह लिए कि खजाना खाली है, जी खजाना खाली की समस्या है। ये तो पिछले बहुत सालों तो सारिया गवर्नमेंटा के समय तो सुनते आ रहे हैं कि पंजाब का खजाना खाली आ जी। खजाना खाली क्यों आ, ये बहुत सारे कारण ने, अपन उन्हें नहीं जाना चाहिए। बट फिर भी स्टेट जोड़ा है सेंटर गवर्नमेंट ना गलबात करके सिचुएशन नो मैनेज कर सकता है। असि ये समझने कि सब जो गल्ला मैं आपको अपनी राजनीति की रुचियां सीखी ने 2022 जिहड़े चोणा उन्होंने ध्यान च रख के सब पार्टियां जिहड़ियां आपे ढंग दे दाल ठीक है। दसो कि संघर्ष तां लगातार जारी है, पर इहदे नाल नाल तुहानूं नहीं लगता कि किसी होर तरह की कानूनी लड़ाई है जिहड़ी वह लड़ के इस समस्या का हल किया जा सकता? तो इस करके मैनूं लगता किसान जथेबंदियां भी इस चीज़ नूं बहुत अच्छी तरह समझ रही, बाकी भी समझ रही कि हो सकता उन्हां नूं अदालत दे विचों फैसला लैन च बहुत देरी हो जाए या उस तरह का फैसला ना आए जिहड़ा कि इस लैवल ते करवा सकते हैं। एक आप तो कह नहीं सकते कि सिर्फ 20-25 दिन का पंजाब सरकार कोला हो पिछों ही कोई इदा संकट आ जाए तो फिर की सरकार होर सूबे तो बिजली ना लेंदी कोई होर हिला ना करती जेकर यह स्थिति किसानों वाली ना सामने आती? जिस तरह समझिए कि हर एक गरड़ी आते रहे 2-3 साल तो चाहे जम्मू वाला मसला भी है चाहे होर मसले आए थी नागपुर बनते थे इस तरह जिम्मे समझा इतना सौखा नहीं पता नहीं जाएंगे ये लड़ाई भी हो सीखा है कि जिस तरह मोदी सरकार का जो रवैया किसानों के प्रति सख्त होता जा रहा है तो जेकर इस तरह चलता रहा तो की किसान यूनियन वालों संघर्ष को होर तिखा किया जाएगा या कोई होर राह अपनाया जाएगा? अकाल चैनल नू सब्सक्राइब करो, नवी वीडियोस दी नोटिफिकेशन दे लई बैल आइकन नू क्लिक करना ना भूलना। किसानों के मुद्दे के उत्ते संघर्ष है जिहड़ा लगातार जारी है, किसानों वालों लगातार रेल लाइनां रोकियां जा रही ने ते काफ़ी केंद्र नाल संघर्ष है जिहड़ा लगातार लड़िया जा रहा है पर नतीजा हाले तक जीरो है। इस संबंधी गलबात करन दे लई साडे नाल अज दो शख्सियतां जुड़ियां ने, जसविंदर बराड़ जी ते हरभजन सिंह पुट्टर जी। सब तो पहला इन्हां दोवां शख्सियतां नूं प्यार भरी सति श्री अकाल जी। पुट्टर साहब ये दसो कि संघर्ष है जिहड़ा काफ़ी पिछले लंबे समय तो चलता आ रहा है पर नतीजा इहदा हाले बिल्कुल जीरो है। इंटरेस्ट गल नहीं बेशक बजे दवा पर जथेबंदियां इस गल दृढ़ा कि लड़ाई में अखीरले मुकाम तक पहुंचा के रवानगे। ये वास्ते हरियाणा साढ़े नाल संघर्ष शुरू हो गया, आल इंडिया साड़ी जी तालमेल कमेटी है वह 26-27 में 2 दिन की मीटिंग हुई है, वो दोवें व्डे ग्रुप जोड़े जिसके 250 जथेबंदियां आल इंडिया पद्धर से 170 जथेबंदियां होर 370 जथेबंदियों का वो कट उतों आ गया। उन्होंने सलूगा 5 तरीक में अभी 4 घंटे पूरे हिंदुस्तान से जरा चक्का जाम करा 26-27 नवंबर को अभी दिल्ली वाली कूद कर जी। शंभू बॉर्डर के उत्ते जिहड़ा धरना लगातार किसानों वालों ते होर सियासी पार्टियों वालों दिता जा रहा उहदे विच की संघर्ष निकल के सामने आया? देखो जी निकल के तो उहदे च आउणा 21 तरीक नूं साडी चंडीगढ़ सारी जथेबंदियों की मीटिंग सी जी। उस हेठले लोगों की मंग करके DAP की किसानों नूं क्योंकि घाट का जिहड़ा समस्या सीगा जां जिहड़े ਹਥਿਆਰ ਨਵੇਂ ਆ ਰਹੇ ਆ ਸ਼ਹਿਰੀਆਂ ਨੇ ਕੁਛ ਨਵਾਂ ਕੁਛ ਮੰਗਾਉਣਾ ਸੀਗਾ ਉਹਨੂੰ ਮੁੱਖ ਰੱਖ ਕੇ ਅਸੀਂ ਮਾਲ ਗੱਡੀਆਂ ਜਿਹੜੀਆਂ ਨੇ ਉਹ ਚਾਲੂ 5 ਤਰੀਕ ਤੱਕ ਦਾ ਅਸੀਂ ਕਰ ਦਿੱਤਾ ਗਿਆ ਵੀ ਉਹ ਆ ਸਕਦੇ ਨੇ ਜੀ। ਜੇ BJP ਅਗਰਾਹ ਜਿਹੜਾ ਇੱਕ ਜਥੇਬੰਦੀ ਜਿਹੜੀ ਸਾਡੇ ਨਾਲ ਤਾਲਮੇਲ ਨੂੰ ਗਰੁੱਪ ਚ ਨੇ ਉਹਨਾਂ ਨਾਲ ਬਣਵਾਲਾ ਤੇ ਰਾਜਪੁਰਾ ਜਿਹੜਾ ਪ੍ਰਾਈਵੇਟ ਸਰਵਿਸ ਪਲਾਨ ਉਹਨਾਂ ਰੁਕੇ ਆ ਉਹਦੇ ਉਹਨੂੰ ਖਾਨਾ ਬਣਾ ਕੇ ਸੈਂਟਰ ਨੇ ਟੋਟਲ ਜਿਹੜੀਆਂ ਗੱਡੀਆਂ ਨੇ ਉਹ ਬੰਦ ਕਰ ਦਿੱਤੀਆਂ। 1 ਤਰੀਕ ਨੂੰ ਸਾਡੀ ਮੀਟਿੰਗ ਅਸੀਂ ਸੱਦ ਲਈ ਪਰਸੋਂ ਨੂੰ 1 ਨੂੰ ਉੱਥੇ ਹੀ ਨਵੀਂ ਰਣਨੀਤੀ ਅਲੀਕਾਂ ਜੀ। ਭਾਵੇਂ ਕਿ ਕਿਸਾਨਾਂ ਵੱਲੋਂ ਇਹ ਕਹਿ ਦਿੱਤਾ ਗਿਆ ਕਿ ਅਸੀਂ ਜਿਹੜੀਆਂ ਮਾਲ ਗੱਡੀਆਂ ਨੇ ਉਹਨਾਂ ਦੇ ਉੱਤੇ ਕੋਈ ਰੋਕ ਨਹੀਂ ਲਗਾਵਾਂਗੇ ਪਰ ਕੇਂਦਰ ਵੱਲੋਂ ਸਖਤੀ ਕਰਦਿਆਂ ਉਲਟਾ ਮਾਲ ਗੱਡੀਆਂ ਨੇ ਉਹਨਾਂ ਦੇ ਉੱਤੇ ਰੋਕ ਲਾ ਦਿੱਤੀ ਗਈ ਹੈ। ਨੰਬਰ 2 ਦੇ ਉੱਤੇ ਉਹਨਾਂ ਵੱਲੋਂ ਸ਼ਰਤਾਂ ਵੀ ਰੱਖੀਆਂ ਗਈਆਂ ਨੇ ਕਿ ਸਾਡੇ ਜੋ ਰੇਲ ਦੇ ਡਰਾਈਵਰ ਨੇ
ਜਾਂ ਰੇਲ ਦੇ ਗਾਰਡ ਨੇ ਇੱਥੋਂ ਤੱਕ ਕਿ ਰੇਲ ਪਟੜੀਆਂ ਨੇ ਜੇਕਰ ਉਹ ਸੁਰੱਖਿਅਤ ਰਹਿਣਗੀਆਂ ਤਾਂ ਹੀ ਅਸੀਂ ਆਪਣੀਆਂ ਰੇਲਾਂ ਨੇ ਜਿਹੜੀਆਂ ਉਹਨਾਂ ਨੂੰ ਜਾਣ ਦੀ ਇਜਾਜ਼ਤ ਦੇਵਾਂਗੇ। ਕਿਸਾਨ ਯੂਨੀਅਨ ਇਕੱਲਿਆਂ ਨੇ, ਪੂਰਾ ਸਮਾਜ ਜਿਹੜਾ ਸੈਂਟਰ ਜਿਹੜਾ ਕਮੀਨਾ ਚਿਹਰਾ ਦੇਖ ਰਿਹਾ। ਸੈਂਟਰ ਨੇ ਜਿੰਨੇ ਵੀ ਅੱਜ ਤੱਕ ਫੈਸਲੇ ਲਏ ਆ ਮਿਹਨਤ ਕਸ਼ ਤੇ ਲੋਕ ਵਿਰੋਧੀ ਲਏ, ਕਿਸਾਨ ਵਿਰੋਧੀ ਦੇ ਫੈਸਲੇ ਇਹਨਾਂ ਲਏ ਹੀ ਆ। ਇਸ ਕਰਕੇ ਸਭ ਗੱਲਾਂ ਜਿਹੜੀਆਂ ਨੇ ਜਾਣ ਬੁੱਝ ਕੇ ਫੈਲਾਈਆਂ ਜਾ ਰਹੀਆਂ ਨੇ, ਤਰ੍ਹਾਂ ਤਰ੍ਹਾਂ ਦੇ ਜਿਹੜੇ ਇਲਜ਼ਾਮ ਲਾਏ ਜਾ ਰਹੇ ਆ ਜਥੇਬੰਦੀਆਂ ਤੇ, ਇੱਦਾਂ ਦੇ ਇਲਜ਼ਾਮ ਲਾਏ ਜਾ ਰਹੇ ਆ ਵੀ ਇਹ ਨਕਸਲੀ ਗਰੁੱਪ ਇਹਨਾਂ ਦੇ ਵਿੱਚ ਨੇ। ਜਦਕਿ ਇਹਨਾਂ ਦਾ ਆਪਣਾ ਕਿਸਾਨ ਵਿੰਗ ਜਿਹੜਾ ਉਹ ਵੀ ਇਹਨਾਂ ਜਿਹੜਾ ਤਿੰਨ ਜਿਹੜੇ ਕਾਨੂੰਨ ਪਾਸ ਕੀਤੇ ਉਹਨਾਂ ਨੂੰ ਰੱਦ ਕਰ। ਇਹ ਤੁਹਾਨੂੰ ਇਹ ਨਹੀਂ ਲੱਗਦਾ ਕਿ ਸਿੱਧੇ ਤੌਰ ਤੇ ਇੱਕ ਕਿਸਾਨਾਂ ਦੀ ਜਿਹੜੀ ਮੰਗ ਹੈ ਉਹਨੂੰ ਨਾ ਮੰਨਣਾ ਜਾਣ ਕਰਕੇ ਇਹ ਉੱਪਰੋਂ ਰੋਕ ਲਾ ਦਿੱਤੀ ਗਈ ਹੈ? ਬਿਲਕੁਲ ਦਰੁਸਤ ਹੈ ਜੀ ਤੁਹਾਡੀ ਗੱਲ, ਬਿਲਕੁਲ ਇਸੇ ਕਰਕੇ ਉਹ ਮੰਗ ਮੰਨਣੀ ਹੀ ਚਾਹੁੰਦੇ ਜੀ, ਕਿਉਂਕਿ ਪੂਰੀ ਤਰ੍ਹਾਂ ਜਿਹੜੇ ਅਡਾਨੀ ਅੰਬਾਨੀ ਦਲਾਲ ਸਰਮਾਏਦਾਰ ਜੀ ਤੇ ਬਹੁਤ ਕੰਪਨੀਆਂ ਬਹੁਤ ਕੌਮੀ ਕੰਪਨੀਆਂ ਨੇ ਉਹਨਾਂ ਦੇ ਹੱਥ 'ਚ ਵਿਜੇ ਹੋਏ ਆ ਤੇ ਉਹਨਾਂ ਦੀ ਸੇਵਾ ਕਰਨ ਵਾਸਤੇ ਵਿਜੇ ਨੇ। ਬਰਾੜ ਸਾਹਿਬ, ਕੋਈ ਟੈਕਨੀਕਲੀ ਤਰੀਕੇ ਦੇ ਨਾਲ ਇਸ ਚੀਜ਼ ਤੋਂ ਬਚਿਆ ਜਾ ਸਕਦਾ? ਤੁਹਾਡੀ ਨਿਗਾਹ ਨਾਲ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਸਰ ਦੇਖੋ, ਇਹ ਜਿਸ ਤਰ੍ਹਾਂ ਦਾ ਸਾਰਾ ਸਿਲਸਿਲਾ ਚੱਲ ਰਿਹਾ ਨਾ ਜੀ, ਇਹ ਮੈਨੂੰ ਲੱਗਦਾ ਕਿਸੇ ਵੀ ਡੈਮੋਕਰੈਟਿਕ ਸੈਟਅਪ ਲਈ ਠੀਕ ਨਹੀਂ ਹੈ ਜੀ। ਇਹ ਡੈਮੋਕਰੇਸੀ ਦਾ ਵਿੱਚ ਇੱਕ ਤੁਸੀਂ ਸੰਘਰਸ਼ ਨੂੰ ਜਗ੍ਹਾ ਦਿੰਦੇ ਹੋ, ਗੱਲਬਾਤ ਵੀ ਨਾਲ ਨਾਲ ਚੱਲਦੀ ਆ ਜੀ, ਪਰ ਮੈਨੂੰ ਲੱਗਦਾ ਗੱਲਬਾਤ ਵਾਲਾ ਰਸਤਾ ਕਾਫੀ ਰੁਕ ਗਿਆ ਹੈਗਾ। ਇੱਕ ਅੱਧਾ ਇਸ ਤਰ੍ਹਾਂ ਦਾ ਗੱਲਬਾਤ ਦਾ ਕੰਮ ਸ਼ੁਰੂ ਹੋਇਆ ਸੀ ਪਰ ਉਹਦੇ ਵਿੱਚ ਕਿਸਾਨ ਯੂਨੀਅਨਸ ਦਾ ਐਕਸਪੀਰੀਅੰਸ ਠੀਕ ਨਹੀਂ ਰਿਹਾ। ਸੋ ਇਸ ਕਰਕੇ ਇਹ ਜਿਹੜੀ ਮਤਲਬ ਬੜੀ ਹੀ ਇੱਕ ਮਤਲਬ ਐਸੀ ਸਿਚੁਏਸ਼ਨ ਪੈਦਾ ਹੋ ਚੁੱਕੀ ਆ ਜਿਹਦੇ ਚੋਂ ਸਰ ਹਰ ਕੋਈ ਵਰੀਡ ਆ ਕਿ ਲਗਾਤਾਰ ਇਸ ਤਰ੍ਹਾਂ ਦੇ ਫੈਸਲੇ ਆ ਰਹੇ ਨੇ, ਇਸ ਤਰ੍ਹਾਂ ਦਾ ਐਟੀਟਿਊਡ ਅਡਾਪਟ ਕੀਤਾ ਜਾ ਰਿਹਾ, ਇਹਦੇ ਨਾਲ ਪ੍ਰੋਵੋਕੇਸ਼ਨ ਵਾਲੀ ਸਿਚੁਏਸ਼ਨ ਵੀ ਬਣਦੀ ਜਾ ਰਹੀ ਆ। ਪਰ ਇਹ ਕਿਸਾਨ ਯੂਨੀਅਨ ਨੇ ਇੰਨੀਆਂ ਮਚਿਓਰ ਨੇ, ਇੰਨੀਆਂ ਸਮਝਦਾਰੀ ਨਾਲ ਚਲਾ ਰਹੀਆਂ ਨੇ, ਮੈਨੂੰ ਲੱਗਦਾ ਇਹ ਬਹੁਤ ਮਚਿਓਰ ਨੇ, ਇਸ ਚੀਜ਼ ਨੂੰ ਬੜਾ ਸਾਰੀ ਜਿਹੜੀਆਂ ਡੂੰਘੀਆਂ ਚਾਲਾਂ ਨੇ ਹੋਰ ਸਾਰੀ ਚੀਜ਼ ਨੂੰ ਸਮਝਣ ਦੀ ਸਮਰੱਥਾ ਰੱਖਦੀਆਂ ਨੇ। ਤੇ ਸਟੇਟ ਗੌਰਮੈਂਟ ਨੂੰ ਵੀ ਚਾਹੀਦਾ ਕਿ ਆਪਣੇ ਲੈਵਲ ਤੇ ਕਿਸੇ ਨਾ ਕਿਸੇ ਤਰ੍ਹਾਂ ਸੈਂਟਰ ਨਾਲ ਇਹ ਗੱਲਬਾਤ ਦਾ ਰਸਤਾ ਖੁੱਲ੍ਹਣਾ ਚਾਹੀਦਾ ਤਾਂ ਕਿ ਇਸ ਤਰ੍ਹਾਂ ਦੀ ਸਿਚੁਏਸ਼ਨ 'ਚੋਂ ਬਚਿਆ ਜਾ ਸਕੇ, ਕਿਉਂਕਿ ਇਹ ਸੈਂਟਰ ਦੀ ਬਹੁਤ ਜ਼ਿਆਦਾ ਵੱਡੀ ਜ਼ਿੰਮੇਵਾਰੀ ਆ ਕਿ ਇਸ ਤਰ੍ਹਾਂ ਦੀ ਸਿਚੁਏਸ਼ਨ ਜਿਹੜੀ ਪੈਦਾ ਨਾ ਹੋਣ ਦਿੱਤੀ ਜਾਵੇ, ਜਿਹੜਾ ਸਟੇਟ ਆ ਉਹਦੇ ਇੰਟਰਸਟ ਨੂੰ ਧਿਆਨ 'ਚ ਰੱਖਿਆ ਜਾਵੇ, ਨੈਸ਼ਨਲ ਇੰਟਰਸਟ ਨੂੰ ਵੀ ਧਿਆਨ 'ਚ ਰੱਖਿਆ ਜਾਵੇ, ਜਿਹੜਾ ਸਟੇਟ ਦੀ ਇਕੋਨੋਮੀ ਆ ਉਹਨੂੰ ਵੀ ਧਿਆਨ ਦੇ ਵਿੱਚ ਰੱਖਿਆ ਜਾਵੇ ਤਾਂ ਕਿ ਜਿਹੜਾ ਬਿਲਕੁਲ ਇਹ ਸਿਸਟਮ ਕਿਸੇ ਨਾ ਕਿਸੇ ਪਾਸੇ ਨੂੰ ਤੁਰ ਸਕੇ। ਜੇ ਇਸ ਤਰ੍ਹਾਂ ਦਾ ਨੋ ਟਾਕ ਸਿਚੁਏਸ਼ਨ ਲਗਾਤਾਰ ਚੱਲਦੀ ਆ ਤਾਂ ਉਹਦੇ ਕਈ ਵਾਰੀ ਨਤੀਜੇ ਅੱਛੇ ਨਹੀਂ ਨਿਕਲਦੇ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਸੈਂਟਰ ਦੀ ਬਹੁਤ ਜ਼ਿਆਦਾ ਵੱਡੀ ਜ਼ਿੰਮੇਵਾਰੀ ਆ। ਮੈਨੂੰ ਲੱਗਦਾ ਪਹਿਲੀ ਵਾਰੀ ਆ ਕਿ ਕਿਸਾਨ ਯੂਨੀਅਨਸ ਨੇ ਐਡਾ ਲੰਬਾ ਸੰਘਰਸ਼, ਇੰਨਾ ਪੀਸਫੁਲ ਸੰਘਰਸ਼ ਜਿਹੜਾ ਚਲਾਇਆ ਹੋਇਆ ਤੇ ਲੋਕਾਂ ਨੂੰ ਜਿਸ ਤਰ੍ਹਾਂ ਢੰਗ ਨਾਲ ਉਹ ਐਜੂਕੇਟ ਕਰ ਰਹੇ ਨੇ, ਪੰਜਾਬੀ ਦੇ ਵਿੱਚ ਆਰਡੀਨੈਂਸਿਸ ਨੂੰ ਟਰਾਂਸਲੇਟ ਕਰਕੇ ਵੰਡਿਆ ਜਾ ਰਿਹਾ ਹੈ, ਬੀਬੀਆਂ ਭੈਣਾਂ ਬੱਚੇ ਬੈਠੇ ਹੋਏ ਨੇ। ਸੋ ਇਹ ਸਿਚੁਏਸ਼ਨ ਜਿਹੜੀ ਹੈਗੀ ਆ ਕਿ ਸਟੇਟ ਦੇ ਲਈ ਵੀ ਮੈਂ ਕਹਾਂਗਾ, ਸੈਂਟਰ ਦੇ ਜਾਂ ਕੰਟਰੀ ਦੇ ਲਈ ਵੀ ਇਹ ਬੜੀ ਅੱਛੀ ਸਿਚੁਏਸ਼ਨ ਨਹੀਂ ਹੈਗੀ। ਇਹਦਾ ਕੋਈ ਨਾ ਕੋਈ ਰਸਤਾ ਕੱਢ ਕੇ ਕੁਛ ਨਾ ਕੁਛ ਟਕਰਾਵ ਨੂੰ ਘਟਾਉਣਾ ਚਾਹੀਦਾ ਤੇ ਜਿਹੜੀ ਇਹ ਗੱਲਬਾਤ ਆ ਜਾਂ ਐਕਚੁਲੀ ਇਨਪੁੱਟ ਆ, ਪਬਲਿਕ ਕੀ ਚਾਹੁੰਦੀ ਆ, ਕਿਸਾਨ ਕੀ ਚਾਹੁੰਦੇ ਨੇ, ਟਰੇਡਰ ਕੀ ਚਾਹੁੰਦਾ ਹੈਗਾ, ਆੜ੍ਹਤੀ ਕੀ ਚਾਹੁੰਦੇ ਨੇ, ਇਹ ਸਾਰਿਆਂ ਦੇ ਇੰਟਰਸਟ ਨੂੰ ਕਿਤੇ ਨਾ ਕਿਤੇ ਬੈਲੈਂਸ ਕੀਤਾ ਜਾ ਸਕਦਾ। ਪਰ ਉਹਦੇ ਲਈ ਮਤਲਬ ਬਹੁਤ ਹੀ ਸੁਹਿਰਦ ਯਤਨ ਹੋਣੇ ਚਾਹੀਦੇ ਆ ਜਿਹੜੇ ਮੈਨੂੰ ਲੱਗਦਾ ਕਿਸੇ ਨਾ ਕਿਸੇ ਸੈਂਟਰ ਲੈਵਲ ਤੇ ਇਹ ਨਹੀਂ ਆ ਰਹੇ ਜੀ। ਧਰਨੇ ਨੇ ਜਿਹੜੇ ਉਹ ਲਗਾਤਾਰ ਜਾਰੀ ਨੇ, ਜਿਹੜੇ ਥਰਮਲ ਪਲਾਂਟ ਨੇ ਉਹਨਾਂ ਦੇ ਅੰਦਰ ਵੀ ਕੋਲੇ ਦੀ ਜਿਹੜੀ ਘਾਟ ਹੈ ਉਹ ਪੈਦਾ ਹੁੰਦੀ ਜਾ ਰਹੀ ਹੈ। ਇਹ ਦੱਸੋ ਕਿ ਸਿਆਸੀ ਚਾਲ ਹੈ ਇਹਦੇ ਪਿੱਛੇ ਜਾਂ ਤੁਹਾਨੂੰ ਲੱਗਦਾ ਕਿ ਵਾਕਈ ਕੋਲਾ ਖਤਮ ਹੋ ਗਿਆ ਜਾਂ ਵਾਕਈ ਪੰਜਾਬ ਦੇ ਵਿੱਚ ਜਿਹੜਾ ਬਿਜਲੀ ਦਾ ਸੰਕਟ ਹੈ ਉਹ ਆਉਣ ਵਾਲਾ? ਦੇਖੋ, ਇਹ ਕੋਲੇ ਦੀ ਐਕਚੁਅਲੀ ਸਿਚੁਏਸ਼ਨ ਕੀ ਹੈ, ਕਿੰਨਾ ਭੰਡਾਰ ਆ, ਕਿੰਨਾ ਸਮਾਂ ਇਹ ਚੱਲ ਸਕਦਾ, ਕਿਹੜੇ ਪਲਾਂਟ ਦੀ ਕੀ ਸਿਚੁਏਸ਼ਨ ਆ, ਇਹਦੇ ਬਾਰੇ ਗੌਰਮੈਂਟ ਕੋਲੇ, ਸੈਂਟਰ ਗੌਰਮੈਂਟ ਕੋਲੇ, ਸਟੇਟ ਗੌਰਮੈਂਟ ਕੋਲੇ ਬਿਲਕੁਲ ਐਕੂਰੇਟ ਡਾਟਾ ਹੈ, ਇਹਦੇ ਬਾਰੇ ਬਹੁਤ ਅੱਛਾ ਕਮੈਂਟ ਉਹੀ ਕਰ ਸਕਦੇ ਨੇ। ਦੇਖੋ, ਨੈਸ਼ਨਲ ਗ੍ਰਿਡ ਸਿਸਟਮ ਹੈਗਾ, ਇਲੈਕਟ੍ਰੀਸਿਟੀ ਪਰਚੇਜ ਵੀ ਕੀਤੀ ਜਾ ਸਕਦੀ ਆ, ਈਵਨ ਸਾਊਥ ਏਸ਼ੀਆ ਦੇ ਕਾਫੀ ਹਿੱਸਿਆਂ ਤੱਕ ਦੂਸਰੇ ਕੰਟਰੀਜ਼ ਨਾਲ ਵੀ ਆਪਾਂ ਅੱਜ ਕੱਲ੍ਹ ਜਿਹੜੀ ਆ ਇਹ ਟਰਾਂਸਮਿਟ ਕਰ ਸਕਦੇ ਹਾਂ। ਇਸ ਤਰ੍ਹਾਂ ਦਾ ਗ੍ਰਿਡ ਸਿਸਟਮ ਹੈ, ਇਨਫਰਾਸਟ੍ਰਕਚਰ ਹੈ, ਬਹੁਤ ਹਾਈ ਕੁਆਲਿਟੀ ਇਹ ਸਿਸਟਮ ਜਨਰੇਟ ਆਪਾਂ ਕਰ ਚੁੱਕੇ ਹਾਂ। ਸੋ ਇਸ ਕਰਕੇ ਇਸ ਚੀਜ਼ ਨੂੰ ਕੋਈ ਬਹਾਨਾ ਨਹੀਂ ਬਣਾਇਆ ਜਾਣਾ ਚਾਹੀਦਾ। ਤੇ ਜੇ ਕੋਲੇ ਦੀ ਸਿਚੁਏਸ਼ਨ ਵਾਕਿਆ, ਕਿਉਂਕਿ ਕਿਸਾਨ ਯੂਨੀਅਨ ਦਾ ਆਲਰੇਡੀ ਲਗਭਗ ਖੋਲ੍ਹ ਦਿੱਤਾ ਹੈ, ਉਹ ਜ਼ਿੰਮੇਵਾਰੀ ਲੈਣ ਨੂੰ ਤਿਆਰ ਨੇ ਕਿ ਇਸ ਤਰ੍ਹਾਂ ਦੀ ਕੋਈ ਘਟਨਾ ਨਹੀਂ ਹੋਊਗੀ। ਉਹਨਾਂ ਨੇ ਸੜਕ ਜਿਹੜੀਆਂ ਲਾਈਨਾਂ ਖਾਲੀ ਕਰ ਦਿੱਤੀਆਂ ਨੇ, ਪਲੇਟਫਾਰਮਾਂ ਦੇ ਆ ਕੇ ਬੈਠ ਗਏ ਨੇ। ਸੋ ਇਸ ਕਰਕੇ ਮੇਰਾ ਖਿਆਲ ਆ ਕਿ
ਇਹਦੇ ਵਿੱਚ ਪੋਲੀਟਿਕਸ ਬਹੁਤ ਜ਼ਿਆਦਾ ਚੱਲ ਰਹੀ ਹੈ ਜਿਹੜੀ ਨਹੀਂ ਹੋਣੀ ਚਾਹੀਦੀ। ਇਹਦੇ ਵਿੱਚ ਕਾਫੀ ਸਾਰੇ ਲੋਕਾਂ ਦੇ ਸਵਾਲ ਇਹ ਹੈ ਕਿ ਕੀ ਪੰਜਾਬ ਸਰਕਾਰ ਦੇ ਕੋਲ ਸਿਰਫ 20 ਜਾਂ 25 ਦਿਨਾਂ ਦਾ ਕੋਲਾ ਹੀ ਸੀਗਾ, ਅਤੇ ਜਾਂ ਪਿੱਛੋਂ ਸਪਲਾਈ ਜਿਹੜੀ ਜੇਕਰ ਕਿਸੇ ਹੋਰ ਕਾਰਨਾਂ ਕਰਕੇ ਬੰਦ ਹੋ ਜਾਂਦੀ ਤਾਂ ਕੀ ਉਹਨਾਂ ਨੂੰ ਬਿਜਲੀ ਨਾ ਪਰਚੇਜ਼ ਕਰਨੀ ਪੈਂਦੀ? ਨਹੀਂ ਸਰ, ਦੇਖੋ ਜਿਹੜੀ ਬਿਜਲੀ ਦਾ ਸਿਸਟਮ ਹੈਗਾ, ਬਿਜਲੀ ਪਹਿਲਾਂ ਵੀ ਸਟੇਟ ਜਿਹੜੇ ਹੈਗਾ ਇੱਕ ਦੂਸਰੇ ਨਾਲ ਐਕਸਚੇਂਜ ਕਰਦੇ ਆ, ਬਿਲਕੁਲ ਬੈਂਕਿੰਗ ਸਿਸਟਮ ਇਹਨਾਂ ਦਾ ਡਿਵੈਲਪ ਹੈਗਾ, ਜਦੋਂ ਸਟੇਟ ਨੂੰ ਜ਼ਰੂਰਤ ਹੁੰਦੀ ਆ ਬਾਕੀ ਸਟੇਟਾਂ ਤੋਂ ਆਪਾਂ ਬਿਜਲੀ ਪਰਚੇਜ ਵੀ ਕਰਦੇ ਹਾਂ, ਲੀਨ ਸੀਜ਼ਨ ਦੇ ਵਿੱਚ ਬਿਜਲੀ ਵਾਪਸ ਵੀ ਕਰਦੇ ਹਾਂ, ਇਹ ਸਿਸਟਮ ਸਾਰਾ ਚੱਲਦਾ ਰਹਿੰਦਾ ਹੈਗਾ। ਇਹ ਅੱਜ ਕੱਲ੍ਹ ਬੜਾ ਮਤਲਬ ਐਫੀਸ਼ੀਐਂਟ ਸਿਸਟਮ ਜਿਹੜਾ ਡਿਵੈਲਪ ਹੋ ਚੁੱਕਿਆ ਹੈਗਾ। ਸੋ ਇਸ ਕਰਕੇ ਜਿਹੜੀ ਮੈਨੂੰ ਇਹ ਲੱਗ ਰਹੀ ਆ ਕਿ ਇਹ ਕੋਲੇ ਦੀ ਸਮੱਸਿਆ ਨੂੰ ਮੈਨੇਜ ਕੀਤਾ ਜਾ ਸਕਦਾ ਹੈਗਾ, ਸਟੇਟ ਜਿਹੜਾ ਕਿਸੇ ਨਾ ਕਿਸੇ ਲੈਵਲ ਤੇ ਕਰ ਸਕਦਾ। ਕੋਵਿਡ ਪੀਰੀਅਡ ਦੇ ਦੌਰਾਨ ਵੀ ਲੰਬਾ ਸਮਾਂ ਕਾਫੀ ਕੁਛ ਬੰਦ ਰਿਹਾ ਸੀਗਾ, ਪਰ ਉਦੋਂ ਵੀ ਪਲਾਂਟ ਵਗੈਰਾ ਠੀਕ ਚੱਲੀ ਗਏ ਸੀਗੇ। ਪਰ ਜੇ ਵਾਕਿਆ ਹੀ ਕੋਲੇ ਦੀ ਸਮੱਸਿਆ ਪੈਦਾ ਹੋ ਰਹੀ ਆ ਤਾਂ ਕਿਸਾਨ ਯੂਨੀਅਨਸ ਨੇ ਬਿਲਕੁਲ ਜਿਹੜੀਆਂ ਲਾਈਨਾਂ ਨੇ ਉਹਨਾਂ ਨੂੰ ਵਕੇਟ ਕੀਤਾ ਹੋਇਆ ਹੈਗਾ, ਮਤਲਬ ਕਾਫੀ ਪਲਾਂਟਸ ਤੱਕ ਜਿਹੜੀ ਇਹ ਸਿਸਟਮ ਜਿਹੜਾ ਠੀਕ ਕੀਤਾ ਜਾ ਸਕਦਾ। ਸੋ ਇਸ ਕਰਕੇ ਇਹਦੇ ਲਈ ਮੈਨੂੰ ਲੱਗਦਾ ਇੱਕ ਕਿਸੇ ਨਾ ਕਿਸੇ ਲੈਵਲ ਦੇ ਨਾ ਇਹ ਟਕਰਾਅ ਦੀ ਸਥਿਤੀ ਬਣਾਈ ਜਾ ਰਹੀ ਆ, ਜਾਂ ਇਹ ਇਸ ਤਰ੍ਹਾਂ ਦਾ ਜਨਰੇਟ ਕੀਤਾ ਜਾ ਰਿਹਾ ਕਿ ਦੇਖੋ ਕਿਸਾਨ ਆ ਜਿਹੜੇ ਉਹ ਸਟੇਟ ਦਾ ਇੰਟਰਸਟ ਨਹੀਂ ਵਾਚ ਕਰ ਰਹੇ, ਜਾਂ ਇਸ ਤਰ੍ਹਾਂ ਦੇ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਪਰ ਇਹ ਮਤਲਬ ਬਹੁਤ ਹੀ ਅਨਫਾਰਚੂਨੇਟ ਸਿਚੁਏਸ਼ਨ ਜਿਹੜੀ ਪੈਦਾ ਹੋਈ ਆ ਜੀ। ਇੱਕ ਦੂਜੇ ਪਾਸੇ ਬਿਜਲੀ ਅਧਿਕਾਰੀ ਵੇਨੂ ਪ੍ਰਸਾਦ ਦਾ ਬਿਆਨ ਆ ਜਿਹੜਾ ਸਾਹਮਣੇ ਆਇਆ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਕੋਲ ਸਿਰਫ ਇੱਕ ਜਾਂ ਦੋ ਦਿਨ ਦਾ ਕੋਲਾ ਬਾਕੀ ਹੈ, ਅਤੇ ਉਹ ਵੀ ਉਹਨਾਂ ਵੱਲੋਂ ਇੱਕ ਐਮਰਜੈਂਸੀ ਸਥਿਤੀ ਦੇ ਲਈ ਰੱਖਿਆ ਗਿਆ, ਅਤੇ ਜੇਕਰ ਉਹਨਾਂ ਵੱਲੋਂ ਬਿਜਲੀ ਪਰਚੇਜ਼ ਕਰਨੀ ਪੈਂਦੀ ਹੈ ਤਾਂ ਉਹਦਾ 5 ਤੋਂ ਲੈ ਕੇ 10 ਕਰੋੜ ਦਾ ਖਰਚਾ ਆਉਂਦਾ ਹੈ, ਤਾਂ ਕੀ ਇਹ ਪੋਸੀਬਲ ਹੈ? ਅਤੇ ਦੂਜੇ ਪਾਸੇ ਇਹ ਵੀ ਗੱਲ ਉਹਨਾਂ ਨੇ ਕੀਤੀ ਹੈ ਕਿ ਖਜ਼ਾਨਾ ਮੰਤਰੀ ਵੱਲੋਂ ਇਹ ਸਾਫ਼ ਕਰ ਦਿੱਤਾ ਗਿਆ ਕਿ ਉਹਨਾਂ ਕੋਲ ਬਿਜਲੀ ਖਰੀਦਣ ਦੇ ਲਈ ਜਿਹੜੀ ਰਕਮ ਹੈ ਉਹ ਮੌਜੂਦ ਨਹੀਂ, ਸਿੱਧੇ ਸ਼ਬਦਾਂ 'ਚ ਆਪਾਂ ਇਹ ਕਹਿ ਲਈਏ ਕਿ ਖਜ਼ਾਨਾ ਖਾਲੀ ਹੈ। ਸਰ ਦੇਖੋ ਜਿਹੜੀ ਖਜ਼ਾਨਾ ਖਾਲੀ ਦੀ ਸਮੱਸਿਆ ਹੈ ਇਹ ਤਾਂ ਪਿਛਲੇ ਬਹੁਤ ਸਾਲਾਂ ਤੋਂ ਆ, ਸਾਰੀਆਂ ਗੌਰਮੈਂਟਾਂ ਦੇ ਸਮੇਂ ਤੋਂ ਸੁਣਦੇ ਆ ਰਹੇ ਹਾਂ ਕਿ ਪੰਜਾਬ ਦਾ ਖਜ਼ਾਨਾ ਖਾਲੀ ਆ ਜੀ। ਖਜ਼ਾਨਾ ਖਾਲੀ ਕਿਉਂ ਆ, ਇਹਦੇ ਬਹੁਤ ਸਾਰੇ ਕਾਰਨ ਨੇ, ਆਪਾਂ ਨੂੰ ਉਹਨਾਂ 'ਚ ਨਹੀਂ ਜਾਣਾ ਚਾਹੀਦਾ, ਬਟ ਫਿਰ ਵੀ ਸਟੇਟ ਜਿਹੜਾ ਹੈਗਾ ਸੈਂਟਰ ਗੌਰਮੈਂਟ ਨਾਲ ਗੱਲਬਾਤ ਕਰਕੇ ਸਿਚੁਏਸ਼ਨ ਨੂੰ ਮੈਨੇਜ ਕਰ ਸਕਦਾ ਹੈਗਾ, ਬਿਜਲੀ ਦਾ ਅਰੇਂਜਮੈਂਟ ਹੋ ਸਕਦਾ ਹੈਗਾ। ਇਹਦੀ ਜ਼ਰੂਰੀ ਨਹੀਂ ਕਿ ਤੁਸੀਂ ਪਤਾ ਨਹੀਂ ਐਗਜੈਕਟਲੀ ਕੀ ਸਿਸਟਮ ਆ ਕਿ ਤੁਹਾਨੂੰ ਕੈਸ਼ ਪੇਮੈਂਟ ਹੀ ਕਰਨੀ ਪੈਂਦੀ ਹੋਵੇ, ਬਟ ਫਿਰ ਵੀ ਇੱਕ ਜਿਹੜੀ ਸਟੇਟ ਯੂਨਿਟ ਆ, ਇਲੈਕਟਿਡ ਗੌਰਮੈਂਟ ਆ, ਅਸੈਂਬਲੀ ਆ, ਉਹਦੇ ਰਾਈਟਸ ਨੇ, ਪ੍ਰਿਵਿਲੇਜਸ ਨੇ, ਉਹਨਾਂ ਨੂੰ ਦੇ ਥਰੂ ਮੈਨੇਜ ਹੋ ਸਕਦਾ ਇਹ ਜੀ। ਬੁੱਟਰ ਸਾਹਿਬ ਇਹ ਦੱਸੋ ਕਿ ਤੁਹਾਡੇ ਵੱਲੋਂ ਜਿਹੜਾ ਸੰਘਰਸ਼ ਹੈ ਕਿਸਾਨ ਵੱਖ ਵੱਖ ਕਿਸਾਨ ਯੂਨੀਅਨ ਵੱਲੋਂ ਲਗਾਤਾਰ ਉਹ ਜਾਰੀ ਹੈ, ਅਤੇ ਕੇਂਦਰ ਵੱਲੋਂ ਰੇਲਾਂ ਨੂੰ ਉੱਥੇ ਹੀ ਰੋਕ ਦਿੱਤਾ ਗਿਆ, ਅਤੇ ਕੋਲੇ ਦੀ ਸਪਲਾਈ ਆਪਾਂ ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਉਹ ਪੰਜਾਬ ਦੇ ਵਿੱਚ ਜਿਹੜੀ ਨਹੀਂ ਪਹੁੰਚ ਰਹੀ, ਜਿਹਦੇ ਕਰਕੇ ਬਿਜਲੀ ਦਾ ਸੰਕਟ ਹੈ ਜਿਹੜਾ ਉਹਦਾ ਸਾਹਮਣਾ ਕਰਨਾ ਪੈ ਸਕਦਾ ਹੈ। ਅਤੇ ਤੁਹਾਨੂੰ ਕਿਤੇ ਇਹ ਨਹੀਂ ਲੱਗਦਾ ਕਿ ਇੱਕ ਕਿਸਾਨਾਂ ਦੇ ਸੰਘਰਸ਼ ਨੂੰ ਕਿਤੇ ਨਾ ਕਿਤੇ ਬ੍ਰੇਕ ਲਾਉਣ ਦੀ ਜਿਹੜੀ ਚਾਲ ਹੈ ਉਹ ਚੱਲੀ ਜਾ ਰਹੀ ਹੈ? ਬਿਲਕੁਲ ਚੱਲੀ ਜਾ ਰਹੀ ਹੈ ਜੀ। ਵੈਸੇ ਅੱਜ ਹੀ ਨਹੀਂ, ਜਦੋਂ ਵੀ ਇਹਨੇ ਲੋੜ ਪਈ ਲਿਆ ਕੌਮੀ ਗ੍ਰਿਡ 'ਚ, ਪਹਿਲਾਂ ਵੀ ਬਿਜਲੀ ਲੈਂਦੇ ਰਹੇ, ਹੁਣ ਵੀ ਲੈ ਸਕਦੇ ਆ ਜੀ। ਅਜਿਹੀ ਕੋਈ ਗੱਲ ਵੀ ਨਹੀਂ, ਰਾਸ਼ਨ ਹੋਊਗਾ ਪੰਜਾਬ 'ਚ, ਇਹ ਸਭ ਜਾ ਕੇ ਜ਼ਿਆਦਾ ਹੋਊਗਾ ਖੜਾ ਕੀਤਾ ਜਾ ਰਿਹਾ। ਦੂਜੀ ਗੱਲ ਇਹ ਆ, ਜੇ ਅਜਿਹਾ ਸੰਕਟ ਆਉਂਦਾ ਗਿਆ ਉਹਦੇ ਲਈ ਕਿਸਾਨ ਜ਼ਿੰਮੇਵਾਰ ਨਹੀਂ, ਇਹਦੇ ਲਈ ਸੈਂਟਰ ਜ਼ਿੰਮੇਵਾਰ ਹੋਊਗਾ। ਸੈਂਟਰ ਦੀ ਇਹ ਜ਼ਿੰਮੇਵਾਰੀ ਆ, ਲੋਕਾਂ ਦੇ ਲੋਕ ਵਿਰੋਧੀ ਬਿੱਲ ਇਹਨਾਂ ਪਾਸ ਕੀਤੇ, ਉਹਨਾਂ ਨੂੰ ਵਾਪਸ ਲੈਣੇ ਚਾਹੀਦੇ ਆ। ਲੋਕ ਲੜਨ ਜਾਂ ਲੋਕਾਂ ਨੂੰ ਇਸ ਤੋਂ ਬਿਨਾਂ ਹੋਰ ਕੋਈ ਰਾਹ ਨਹੀਂ ਜੀ। ਭਾਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਪਿਛਲੇ ਕਾਫੀ ਸਮੇਂ ਤੋਂ ਸਰਕਾਰ ਦੇ ਜਿਹੜੇ ਬਿਆਨ ਨੇ ਲਗਾਤਾਰ ਸਾਹਮਣੇ ਆਉਂਦੇ ਨੇ ਕਿ ਉਹਨਾਂ ਦਾ ਖਜ਼ਾਨਾ ਹੈ ਜਿਹੜਾ ਉਹ ਖਾਲੀ ਹੈ, ਪਰ ਇਸ ਮੌਕੇ 'ਤੇ ਜਦੋਂ ਕਿ ਪੰਜਾਬ ਦੇ ਵਿੱਚ ਇਹ ਕਹਿ ਰਹੇ ਨੇ ਕਿ ਬਿਜਲੀ ਦਾ ਸੰਕਟ ਹੈ ਜਿਹੜਾ ਪੈਦਾ ਹੋ ਸਕਦਾ ਹੈ, ਅਤੇ ਇਹਦੇ ਲਈ 5 ਤੋਂ ਲੈ ਕੇ 10 ਕਰੋੜ ਤੱਕ ਦੀ ਜਿਹੜੀ ਬਿਜਲੀ ਹੈ ਉਹ ਹੋਰ ਸੂਬਿਆਂ ਤੋਂ ਪਰਚੇਜ਼ ਕਰਨੀ ਪੈ ਸਕਦੀ ਹੈ, ਇਹਦੇ ਵਿੱਚ ਇਹ ਦੱਸੋ ਕਿ ਪੰਜਾਬ ਸਰਕਾਰ ਵੱਲੋਂ 3 ਥਰਮਲ ਪਲਾਂਟ ਬੰਦ ਕਰ ਦਿੱਤੇ ਗਏ, ਅਤੇ ਕੀ ਇਹਨਾਂ ਕੋਲ ਸਿਰਫ ਇੰਨੀ ਹੀ ਉੱਥੇ ਕੋਲਾ ਇਕੱਠਾ ਕਰਨ ਦੀ ਸਮਰੱਥਾ ਸੀਗੀ, ਜਾਂ ਇਹਦਾ ਕੋਈ ਹੋਰ ਕਾਰਨ ਹੈ? ਅਤੇ ਸਿਰਫ ਇੱਕ ਆਪਾਂ ਐਂ ਤਾਂ ਕਹਿ ਨਹੀਂ ਸਕਦੇ ਕਿ ਸਿਰਫ 20-25 ਦਿਨਾਂ ਦਾ ਪੰਜਾਬ ਸਰਕਾਰ ਕੋਲ ਕੋਲਾ ਹੋਵੇ, ਅਤੇ ਜਾਂ ਪਿੱਛੋਂ ਹੀ ਕੋਈ ਇੱਦਾਂ ਦਾ ਸੰਕਟ ਆ ਜਾਵੇ ਤਾਂ ਫਿਰ ਕੀ ਸਰਕਾਰ ਹੋਰਾਂ ਸੂਬਿਆਂ ਤੋਂ ਬਿਜਲੀ ਨਾ ਲੈਂਦੀ, ਅਤੇ ਜਾਂ ਕੋਈ ਹੋਰ ਹਿੱਲਾ ਇਹਦਾ ਨਾ ਕਰਦੀ ਜੇਕਰ ਇਹ ਸਥਿਤੀ ਕਿਸਾਨਾਂ ਵਾਲੀ ਨਾ ਸਾਹਮਣੇ ਆਉਂਦੀ? ਦੇਖੋ ਜੀ, ਜਿੱਥੋਂ ਤੱਕ ਖਜ਼ਾਨਾ ਮੰਤਰੀ ਦੀ ਗੱਲ ਆ, 3.5 ਸਾਲ ਤੋਂ ਸਾਰੇ ਬਿਆਨ ਇਹਨਾਂ ਦੇ ਕੱਢ ਕੇ ਵੇਖ ਲਓ, ਜੋ ਵੀ ਸਰਕਾਰ ਬਣੀ ਆ ਇਹਦਾ ਇੱਕੋ ਬਿਆਨ ਹੁੰਦਾ, ਖਜ਼ਾਨਾ ਖਾਲੀ ਆ ਜੀ। ਇਹ ਅੱਜ ਦੀ ਨਹੀਂ, ਇਹ ਲਗਾਤਾਰ ਖਜ਼ਾਨਾ ਖਾਲੀ ਜਦੋਂ ਕਦੀ ਬੋਲੂਗਾ ਖਜ਼ਾਨਾ ਖਾਲੀ ਮਨ ਬਦਲ ਕਰੂਗਾ। ਉਹ ਇਹ ਗੱਲਾਂ ਨੇ ਸਭ ਕਰਨ ਵਾਸਤੇ ਇਹਨਾਂ ਨੂੰ ਇਹਦੇ ਪ੍ਰਬੰਧ ਜਿਹੜਾ ਕਰਨਾ ਚਾਹੀਦਾ। ਏਡੀ ਏਦਾਂ ਦੀ ਕੋਈ ਗੱਲ ਨਹੀਂ, ਖਜ਼ਾਨਾ ਖਾਲੀ ਹੈ,
तो असं ये समझने कि सब जड़ियां गल्लां मैं आपको अपनी राजनीति जी रुचियां सीखी हुई 2022 जी चोण उन्होंने ध्यान च रख के सब पार्टियां जी आपे ढंग दे दाल जी। तो दूजे पासे दसो कि संघर्ष है जिहड़ा वह लगातार तुहाडे वल्लों वख-वख सियासी पार्टियां वल्लों जिहड़ा जारी है, तो उहदे बाद केंद्र वल्लों पंजाब दा जिहड़ा देहाती फंड है उहदे ते भी रोक ला दित्ती गई है। बिल्कुल जी, देखो ये तो साफ ही है, लोगों के सामने साफ है, जो सेंटर वो लोक विरोधी फैसले ही कर रहे जी, कल किसान विरोधी नहीं कर रहा, ये फेडरलिज्म के खिलाफ है। पहली बार है कि जो तीन कानून पास किए हैं एक किसान विरोधी नहीं, लोक विरोधी नहीं है, फेडरल राज्य के अधिकार है, सीधा उत्ते डाका मारा गया जी। इस करके सारे माड़े कदम चुक रहे हैं, सारे जो आम लोगों के खिलाफ ने वह कदम जो कानून लेके आ रहे जी। एक गल्ल होर तुसीं स्पष्ट करते जाओ कि तुहाडे वल्लों पिछले काफ़ी समय तो जिहड़ा संघर्ष लगातार जारी है, तो जेकर केंद्र सरकार वल्लों कोई इदां दी गल सामने आ जाती है जिदा कि उन्होंने हुण जिहड़ियां रेलां ने उन्होंने पिछों ही रोकण दा जिहड़ा ऐलान कर दिता है, तो की तुहाडा संघर्ष दे विच कोई फर्क पऊगा जां इहनूं होर निगार आवेगा? देखो जी, सब तो वड्डी गल है साडी जथेबंदियां दी एकता जी, ये नाल पूरे देश में हुंदारा है साढ़े संघर्ष, खास करके पंजाब की जी किसान जथेबंदी है जी, ये इन्हों के सिर में मैं कहना सिरा जाता है, हालांकि अभी अपनी सर तो आप नहीं करते जी, ये कई स्टेटा च जरा यह संघर्ष फैल गया जी, कई जरकार ने हूँ केरला की सरकार ने जरा तीन बिलों के खिलाफ जरा पास किया खिलाफ उन्हें मता पास पा दिता जी, तो यह संघर्ष जरा पूरा हिंदुस्तान का संघर्ष बन जा रहा, इन्हू सही सही टाइम से अं सही ढंग फैसले लवेंगे, इस संघर्ष में अगे बढ़ावे। ठीक है, दसो कि संघर्ष तो लगातार जारी है पर ये तुम्हें नहीं लगता कि किसी होर तरह की कानूनी लड़ाई है जी लड़ के इस समस्या का हल किया जा सकता? देखो गल यह है कि कानूनी लड़ाई के अपने प्लस के नैगेटिव पॉइंट्स ने जी, कानूनी लड़ाई कई बार बहुत लंबी हो जाती है जी, पर की खेतीबाड़ी सैक्टर उस फैसले तक सरवाइव करेगा? जे सपोज करो किसी सिचुएशन दे विच तुसीं इह सारे केस नूं किसी अदालत दे विच लै जांदे हो जी, जे उत्थों फैसला बहुत देर हो जांदी आ जी, तां इन बिटवीन जिहड़ा पीरियड आ जी उहदे विच बहुत ज़्यादा नुकसान हो सकदा, सो इस करके ये मैनूं लगदा इकनोमिक पोलिटिकल इशू आ, इहनूं इस लैवल ते जे सैटल कीता जावे तां बैटर रहेगा, जे हर मसले ते सेंटर ते स्टेट जिहड़े आ अदालतां च जाणा शुरू कर लैणगे इक दूजे प्रति, जिहड़ा कोऑपरेटिव फेडरलिज्म आ जी उहदे ते क्वेश्चन मार्क लग्या रहना कि उह किस तरह चल रहा है जी, रादर जिहड़ा सेंटर ते स्टेटां ने एक दूजे की म्यूचुअल सपोर्ट के नाल ही खेती सैक्टर ते बाकी इकोनॉमी नूं स्ट्रेंथन करना हुंदा जी, ना कि कन्फ्रंटेशन के रस्ते दे नाल, सो इस करके मैनूं लगदा किसान जथेबंदियां भी इस चीज़ नूं बहुत अच्छी तरह समझ रही, बाकी भी समझ रही कि हो सकता उन्हां नूं अदालत दे विचों फैसला लाइन च बहुत देरी हो जाए या उस तरह का फैसला ना आए जिहड़ा कि वह इस लैवल से करवा सकते हैं, सो मैं लगता कि इहदा हल तक पीसफुल संघर्ष गलबात सारे कासे दे नाल ही निकलना है जी। बहुत बहुत धन्यवाद बुट्टर साहब। एक आखिरी सवाल है कि जिस तरह मोदी सरकार का जिहड़ा रवैया किसानां दे प्रति सख्त होंदा जा रहा है, तो जेकर इस तरह चलता रहा तो की किसान यूनियन वालों संघर्ष को होर तिखा किया जाएगा या कोई होर राह अपनाया जाएगा? देखो जी, किसानों संघर्ष को तिखा करने वाला ही राह घोल का रूप बदल सकता, पर इनू अंतम लड़ाई तक असं लैके जावे भविख समय भविख दस दूगा, असं जिस तरह समझिए कि हर एक रोज गरड़ी आते रहे दो तीन साल तो, चाहे जम्मू वाला मसला से चाहे होर मसले आए थे नागरिक सोध बनते थे, इस तरह जिम्मे वो समझा इदा सौखा नहीं, अभी पता नहीं जाएंगे ये लड़ाई में हो तिखा कर जी जी। बहुत बहुत धन्यवाद बराड़ साहब तो बुट्टर साहब, तुम सूँ समा दिता, समय समय से तुम्हें याद किया जाएगा, तो ताड़े विचार ने जोड़े वो अपने दर्शकों के सामने रखे जाएंगे। अखीर दे विच पंजाब दा यही कह सकते हैं कि पंजाब दा ना तो केंद्र तो बिना सरना ते ना ही केंद्र दा पंजाब तो बिना सरना, जेकर यह सारी समस्या का हल है एक डैस्क ते बह के हो जाए तो मैं समझदा कि ये वर्गी कोई भी रीस नहीं हैगी।
ते ए ताई पॉसिबल है जे सारे किसान यूनियन दे नाल आपां इक होके चलीए।